गुड मॉर्निंग माय डियर स्टूडेंट, टुडे विल स्टार्ट योर 18th चैप्टर बिकॉज इन सम बुक्स दिस चैप्टर इज आल्सो 18th चैप्टर एंड सम हैव 19th चैप्टर ड्यू टू डिफरेंस ऑफ एडिशन. द लेसन इज दिस इज द पार्ट ऑफ द सिविक्स. सो आज असी सिविक्स पार्ट स्टार्ट कर लगे हैं बेटा. लैसन नेम इज़ कम्यूनिटी मीट ह्यूमन नीड्स. समुदाय मनुखी लोड़ जिहड़ी कम्यूनिटी जिथे असी रह रहे हैं जै समाज दे विच असी रह रहे हैं वो जिहड़ा मनुख दीआं लोड़ां नूं किवें पूरा करता है. एन आइडल सोसायटी इज़ रिक्वायर्ड. आइडल सोसायटी की गल हो रही बेटा, एक चंगे समाज की गल हो रही है. इज़ रिक्वायर टू मेक ह्यूमन लाइफ कंफर्टेबल एंड प्रोस्पीरियस. जे असी अपनी लाइफ नू एक सुखाली कंफर्टेबल ते प्रोस्पीरियस खुशहाल बनाना चाहते हाँ तो सानू चंगे समाज की लोड़ हुंदी है. द प्रेजेंट सोसायटी इन विच वी आर केम इन टू एक्सटेंस. जो सोसायटी जो समाज है हुण जिथे असी रह रहे हैं केम इन टू एक्सटेंस आफ्टर ए लॉट ऑफ स्ट्रगल ऑफ मैनकाइंड. स्टूडेंट जिथे असी हुण रह रहे हैं जां समाज दे विच रह रहे हैं इस समाज दे विच मनुख नूं पहुंचण लई बहुत लंबा समा संघर्ष करना पिया. जिस तरह सानूं मैं पहलां ही टीच कर चुकिया कि किस तरह वह वाइल्ड लाइफ स्पेंड करता सी, जंगलों दे विच रहिंदा सी, ते किस तरह उन्हें इनवेंशन ऑफ फायर डिस्कवरी व्हील्स दीआं इनवेंशन कीतियां. ड्यू टू दिस इनवेंशन असी इत्थों तक पहुँचे हैगे हाँ. द सोसायटी मेड अप ऑफ मैनी कम्यूनिटी. जिहड़ा अपना समाज आ वक्खरा वक्खरा समुदाय नूं मिल के बनिया कम्यूनिटीज़. एक स्टूडेंट हुंदी आ सोसायटी, सोसायटी दे सब पार्ट हुंदे आ कम्यूनिटीज़. एक समाज दे विच वक्खरियां वक्खरियां कम्यूनिटीज़ दे लोग रहिंदे हैगे आ. इफ समबॉडी आस्क यू दैट हू आर यू. जिस नूं कोई क्वेश्चन करता बेटा कि तुसीं कौन हो, फस्ट ऑफ आल तुसीं सब तो पहला की करदे हो, विल टेल यूअर नेम. तुसीं अपना नाम दस दिओ. दैन यू विल डिस्क्राइब अबाउट योर होम. फिर अपने तुसीं होम बारे दस दिओ, फैमिली बारे दस दिओ, अपने स्कूल बारे दस दिओ कि किवें इस मैं स्कूल में स्टडी कर रहा है. अपने फ्रेंड्स के नेम बारे दस दिओ, ओके, रिलेटिव बारे दस दिओ, तो रिश्तेदार बारे दस दिओ. सो इन स्पाइट ऑफ ऑल दीज रिलेशंस यू हैव गॉट यूअर ओन आइडेंटिटी. इन्हों रिलेशन तो बिना, इन स्पाइट ऑफ ऑल दीज रिलेशनस, इन्हों रिलेशन तो बिना साड़ी की अपनी आइडेंटिटी है. वो अपनी आइडेंटिटी की हो सकती है स्टूडेंट, वो अपना नेम आ, ओके. क्योंकि कोई भी आपां सपोज तुसीं स्कूल दे विच जाने हो, टीचर्स तुहानूं तुहाडे नेम दे थ्रू कॉल करदे, मतलब नेम दे थ्रू बुलाउंदे हैगे, ओके. वो तुहाडी एक वक्री आइडेंटिटी है, तुहाडा नेम एंड रोल नंबर उत्थे हुंदा. यू लिव, यू कॉन्ट लिव अलोन. ये तो स्टूडेंट पता ही, आपां इकल्ले नहीं रह सकते. बिकॉज मैन इज ओनली लिविंग क्रिएचर इन द वर्ल्ड. जे सारे संसार की गल करते हैं बेटा, एक मनुखी अजिहा हैगा जिहदे कोल एबिलिटी की आ थिंक, सोचण की शक्ति हैगी आ. नो अदर लिविंग क्रिएचर लाइक इनसैक्ट एनीमल्स. हुण तुसीं कई प्रकार के इनसैक्ट देखते हो, एनीमल्स देखते हो, उन्हां कोल की आ थिंकिंग की पावर है नहीं, ओके. कल्ला मनुखी अजिहा जिहदे कोल एबिलिटी टू थिंक. इट इज़ बिकॉज ऑफ दिस इंटलैक्चुअल पावर. इस इंटलैक्चुअल दे पावर करके स्टूडेंट मैन दैट द मॉडर्न सोसायटी हैज़ कम इन टू एक्सटेंस. इस एबिलिटी के करके ही, जे उहदे कोल सोचण की एबिलिटी सी, उहदे थ्रू ही एक मनुख अपने जंगली जीवन तो बाहर निकल के एक चंगे समाज में विचरना स्टार्ट किया. उन्हें जो उहदे कोल एबिलिटी ना होंदी थिंकिंग की, उहदा जी लाइफ सीगी वह भी एक जानवर एनीमल्स के वांग होंदी. इन स्पाइट ऑफ यूअर इंडिविजुअल एक्सटेंस यू कॉन्ट लिव अलोन. मैं ऑलरेडी सुन दस चुके कि आप कल्ले नहीं रह सकते. एवरी इंडिविजुअल हैज़ इट्स ओन आइडेंटिटी. हरेक की अपनी वक्री पछाण होंगी है इन द कम्यूनिटी, समुदाय के कम्यूनिटी के हरेक परसन की अपनी पछाण होंगी है. एज एन इंडिविजुअल आर अटैच टू मैनी सोशल कम्यूनिटी सच एज फैमिली. फस्ट ऑफ ऑल स्टूडेंट, तुम समाज के रहने आपां की करते हैं, सारे मनुखी आपां कई तरह दियां कम्यूनिटीज़ दे नाल अटैच हुंदे आ. फस्ट ऑफ ऑल जे आपां गल करते हैं, आपां अपनी फैमिली दे नाल अटैच हुंदे आ, ओके. फिर तुसीं स्कूल दे विच जांदे हो, स्कूल विच अपने फ्रेंड्स दे नाल, अपने टीचर्स दे नाल अटैच हुंदे हो. नैक्सट नेबरहुड,
ਆਪਣੇ ਗੁਆਂਢ ਨੇਬਰਹੁੱਡ ਦੀ ਮਤਲਬ ਹੁੰਦਾ ਸਟੂਡੈਂਟ ਤੁਹਾਡੇ ਜਿਹੜੇ ਤੁਹਾਡੇ ਗੁਆਂਢੀ ਆ ਜਿੱਥੇ ਤੁਸੀਂ ਰਹਿ ਰਹੇ ਹੋ ਤੁਹਾਡਾ ਆਂਢ ਗੁਆਂਢ ਆਲਾ ਦੁਆਲਾ ਸਰਾਊਂਡਿੰਗ ਪਲੇਸਿਸ ਆ ਜਾਂਦੇ ਆ ਯੂ ਆਰ ਆਲਸੋ ਦੀ ਮੈਂਬਰ ਆਫ ਮੈਨੀ ਮੋਰ ਅਦਰ ਕਮਿਊਨਿਟੀਜ਼ ਐਨ ਏ ਫਿਊਚਰ ਫਿਊਚਰ ਦੇ ਵਿੱਚ ਤੁਸੀਂ ਕੀ ਆ ਹੋਰ ਕਈਆਂ ਕਮਿਊਨਿਟੀਜ਼ ਦੇ ਮੈਂਬਰ ਬਣਦੇ ਹੋ ਠੀਕ ਆ ਫੋਰ ਐਗਜ਼ਾਮਪਲ ਵੀ ਆਲ ਆਰ ਦੀ ਮੈਂਬਰ ਆਫ ਏ ਪਾਰਟੀਕੁਲਰ ਕਮਿਊਨਿਟੀ ਜੇ ਆਪਾਂ ਇੱਕ ਪਾਰਟੀਕੁਲਰ ਕਮਿਊਨਿਟੀ ਦੀ ਗੱਲ ਕਰਦੇ ਹਾਂ ਸਟੂਡੈਂਟ ਜਿਹੜੀ ਆਪਣੀ ਸਭ ਦੀ ਸਾਂਝੀ ਹੈਗੀ ਆ ਠੀਕ ਆ ਖਾਸ ਕਮਿਊਨਿਟੀ ਦੀ ਗੱਲ ਕਰਦੇ ਹਾਂ ਕੀ ਆ ਸਾਡੀ ਕਮਿਊਨਿਟੀ ਕੀ ਆ ਅਸੀਂ ਅਜਿਹੇ ਸਮਾਜ ਦੇ ਵਿੱਚ ਰਹੇ ਹਾਂ ਜਿੱਥੇ ਕੀ ਆ ਸਪੀਕ ਪੰਜਾਬੀ ਲੈਂਗੁਏਜ ਜਿੱਥੇ ਕਿ ਪੰਜਾਬੀ ਬੋਲੀ ਜਾਂਦੀ ਆ ਸੋ ਵੀ ਆਰ ਦੀ ਮੈਂਬਰ ਆਫ ਏ ਸਪੈਸੀਫਿਕ ਕਮਿਊਨਿਟੀ ਸੋ ਇਸ ਤਰ੍ਹਾਂ ਇੱਕ ਅਸੀਂ ਖਾਸ ਕਮਿਊਨਿਟੀ ਦੇ ਮੈਂਬਰ ਵੀ ਹੁੰਦੇ ਹੈਗੇ ਹਾਂ ਖਾਸ ਕਮਿਊਨਿਟੀ ਆਪਣੀ ਡਿਫਰੈਂਟ ਪਾਰਟੀਕੁਲਰ ਕਮਿਊਨਿਟੀ ਕੀ ਆ ਅਸੀਂ ਪੰਜਾਬੀ ਹਾਂ ਅਤੇ ਪੰਜਾਬ ਦੇ ਵਿੱਚ ਰਹਿੰਦੇ ਹਾਂ ਅਤੇ ਪੰਜਾਬੀ ਸਪੀਕ ਪੰਜਾਬੀ ਬੋਲਦੇ ਹੈਗੇ ਹਾਂ ਲੈਂਗੁਏਜ ਸਾਡੀ ਪੰਜਾਬੀ ਆ ਸਿਮਿਲਰਲੀ ਵੀ ਆਰ ਦੀ ਮੈਂਬਰ ਆਫ ਵਨ ਅਨਦਰ ਰਿਲੀਜਨ ਇਨ ਏ ਗਰੁੱਪ ਔਰ ਕਮਿਊਨਿਟੀ ਸੋ ਇਸ ਤੋਂ ਇਲਾਵਾ ਅਸੀਂ ਕੀ ਆ ਇੱਕ ਰਿਲੀਜਨ ਦੇ ਮੈਂਬਰ ਵੀ ਹੁੰਦੇ ਹਾਂ ਸਟੂਡੈਂਟ ਦੇਖੋ ਵੱਖਰੇ ਵੱਖਰੇ ਰਿਲੀਜਨ ਹੈਗੇ ਆ ਹਿੰਦੂ ਆ ਸਿੱਖ ਆ ਕਈ ਪੀਪਲ ਕੀ ਆ ਸਿੱਖ ਰਿਲੀਜਨ ਨੂੰ ਬਿਲੋਂਗ ਕਰਦੇ ਹੈਗੇ ਆ ਕਈ ਹਿੰਦੂ ਰਿਲੀਜਨ ਨੂੰ ਬਿਲੋਂਗ ਕਰਦੇ ਹੈਗੇ ਆ ਇਸ ਤਰ੍ਹਾਂ ਅਸੀਂ ਆਪਣੇ ਵੱਖਰੀਆਂ ਵੱਖਰੀਆਂ ਕਮਿਊਨਿਟੀਆਂ ਦੇ ਵਿੱਚ ਡਿਵਾਈਡ ਹੋਏ ਹੁੰਦੇ ਹਾਂ ਬਟ ਅਸੀਂ ਇੱਕ ਹੀ ਸੁਸਾਇਟੀ ਦੇ ਵਿੱਚ ਰਹਿ ਰਹੇ ਹੁੰਦੇ ਹਾਂ ਇਹ ਧਿਆਨ ਦੇਣਾ ਬੇਟਾ ਅਸੀਂ ਇੱਕ ਹੀ ਸੁਸਾਇਟੀ ਦੇ ਵਿੱਚ ਰਹਿ ਰਹੇ ਹਾਂ ਬਟ ਸਾਡੀਆਂ ਕਮਿਊਨਿਟੀਜ਼ ਕੀ ਆ ਜਿਹੜਾ ਭਾਈਚਾਰਾ ਉਹ ਵੱਖਰਾ ਵੱਖਰਾ ਹੈਗਾ ਨੈਕਸਟ ਫੈਮਿਲੀ ਇਜ਼ ਦੀ ਫਸਟ ਬੇਸਿਕ ਸੁਸਾਇਟੀ ਫੋਰ ਚਾਇਲਡ ਫਸਟ ਆਫ ਆਲ ਸਟੂਡੈਂਟ ਬੱਚਾ ਜਦੋਂ ਜਨਮ ਲੈਂਦਾ ਹੈਗਾ ਠੀਕ ਆ ਸਭ ਤੋਂ ਪਹਿਲਾਂ ਉਹਦੇ ਇਹ ਆਪਣੇ ਪਰਿਵਾਰ ਦੇ ਵਿੱਚ ਵਿਚਰਦਾ ਠੀਕ ਆ ਉਹ ਸੁਸਾਇਟੀ ਜਿਹੜਾ ਉਹ ਜਿਹੜਾ ਪਰਿਵਾਰ ਹੁੰਦਾ ਫੈਮਿਲੀ ਹੁੰਦੀ ਆ ਉਹਦੇ ਲਈ ਉਹ ਸੁਸਾਇਟੀ ਸਮਾਜ ਹੁੰਦਾ ਉਹਦੇ ਵਿੱਚੋਂ ਬਹੁਤ ਜ਼ਿਆਦਾ ਚੀਜ਼ਾਂ ਉਹ ਕੁਆਲਿਟੀਜ਼ ਅਨਟੇਨ ਕਰਦਾ ਹੈਗਾ ਵੇਅਰ ਚਾਇਲਡ ਲਿਵ ਵਿਦ ਕਿਹਦੇ ਨਾਲ ਰਹਿੰਦਾ ਬੇਟਾ ਪੇਰੈਂਟਸ ਦੇ ਨਾਲ ਰਹਿੰਦਾ ਬ੍ਰਦਰ ਸਿਸਟਰ ਐਂਡ ਸਮ ਗ੍ਰੇਟ ਪੇਰੈਂਟਸ ਆਲਸੋ ਓਕੇ ਇਸ ਤਰ੍ਹਾਂ ਅਸੀਂ ਪਰਿਵਾਰ ਦੇ ਵਿੱਚ ਆਪਣੇ ਭੈਣ ਭਰਾਵਾਂ ਨਾਲ ਰਹਿੰਦੇ ਹਾਂ ਆਪਣੇ ਦਾਦਾ ਦਾਦੀ ਨਾਲ ਰਹਿੰਦੇ ਹਾਂ ਆਪਣੇ ਮਾਤਾ ਪਿਤਾ ਦੇ ਨਾਲ ਰਹਿੰਦੇ ਹਾਂ ਇਟ ਇਜ਼ ਦੀ ਫੈਮਿਲੀ ਵੇਅਰ ਦਿਸ ਚਾਇਲਡ ਇਜ਼ ਅਕੁਆਇਰ ਦੀ ਵੈਰੀਜ਼ ਆਫ ਵੈਰੀ ਟਾਈਪ ਆਫ ਕੁਆਲਿਟੀਜ਼ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਹੁੰਦੀਆਂ ਜਿਹੜੇ ਆਪਣੇ ਵਿੱਚ ਬੇਟਾ ਮੁੱਢਲੇ ਗੁਣ ਚਾਹੀਦੇ ਹੈਗੇ ਕਿ ਸਾਡਾ ਬਿਹੇਵੀਅਰ ਕਿੱਦਾਂ ਦਾ ਹੋਣਾ ਚਾਹੀਦਾ ਹੈ ਨਾ ਇਸ ਇਹ ਅਸੀਂ ਕੀ ਹੈ ਇੱਕ ਇੱਕ ਪਰਿਵਾਰ ਤੋਂ ਹੀ ਸਿੱਖਦੇ ਹੈਗੇ ਸਾਰੀਆਂ ਕੁਆਲਿਟੀਜ਼ ਕੀ ਕੁਆਲਿਟੀਜ਼ ਹੋ ਸਕਦੀਆਂ ਬੇਟਾ ਕੁਆਲਿਟੀਜ਼ ਹੈ ਫਸਟ ਆਫ ਆਲ ਇਫੈਕਸ਼ਨ ਇਫੈਕਸ਼ਨ ਹੁੰਦਾ ਸਟੂਡੈਂਟ ਸਾਡਾ ਕਿਸੇ ਦੇ ਨਾਲ ਲਗਾਵ ਪਿਆਰ ਓਕੇ ਸੈਂਥੀ ਕਿਸੇ ਦੇ ਪ੍ਰਤੀ ਸਾਡੀ ਹਮਦਰਦੀ ਸੈਕਰੀਫਾਈਸ ਬਲਿਦਾਨ ਓਕੇ ਰਿਸਪੈਕਟ ਜਿਸ ਤਰ੍ਹਾਂ ਅਸੀਂ ਪਰਿਵਾਰ ਦੇ ਵਿੱਚ ਆਪਣੇ ਪੇਰੈਂਟਸ ਗ੍ਰੈਂਡ ਪੇਰੈਂਟਸ ਦੀ ਰਿਸਪੈਕਟ ਕਰਦੇ ਹਾਂ ਇਸ ਤਰ੍ਹਾਂ ਹੀ ਉੱਥੋਂ ਹੀ ਅਸੀਂ ਇੱਕ ਪੁਆਇੰਟ ਲੈ ਕੇ ਆਪਣੇ ਬਾਹਰ ਜਦੋਂ ਵਿਚਰਦੇ ਹੈਗੇ ਹਾਂ ਆਪਣੇ ਪਿੰਡ ਜਾਂ ਸ਼ਹਿਰ ਦੇ ਵਿੱਚ ਅਸੀਂ ਆਪਣੇ ਤੋਂ ਵੱਡਿਆਂ ਇਲਡਰ ਪਰਸਨ ਦੀ ਰਿਸਪੈਕਟ ਕਰਦੇ ਹਾਂ ਬ੍ਰਦਰਹੁੱਡ ਅਸੀਂ ਆਪਣੇ ਭਾਈਚਾਰੇ ਦੀ ਰਿਸਪੈਕਟ ਕਰਦੇ ਹਾਂ ਉੱਥੇ ਰਹਿਣ ਲਈ ਰਹਿਣ ਦਾ ਇੱਕ ਵੇ ਅਨਟੇਨ ਕਰਦੇ ਹਾਂ ਆਪਣੀ ਫੈਮਿਲੀ ਤੋਂ ਜੇ ਇਨ ਸ਼ੋਰਟ ਵਰਡ ਸਟੂਡੈਂਟ ਕੀ ਕਹਿ ਸਕਦੇ ਹਾਂ ਦੀ ਫੈਮਿਲੀ ਇਜ਼ ਦੀ ਸੋਸ਼ਲ ਯੂਨਿਟ ਇੱਕ ਪਹਿਲੀ ਮੁੱਢਲੀ ਇਕਾਈ ਆ ਜਿੱਥੋਂ ਮਨੁੱਖ ਦੀ ਕੀ ਆ ਲਾਈਫ ਸਟਾਰਟ ਹੁੰਦੀ ਆ ਓਕੇ ਜੇ ਉਹ ਫੈਮਿਲੀ 'ਚੋਂ ਹੀ ਉਸਨੂੰ ਪ੍ਰੋਪਰ ਕੁਆਲਿਟੀਜ਼ ਨਾ ਮਿਲਣ ਉਹ ਇਨ ਫਿਊਚਰ ਦੇ ਵਿੱਚ ਉਹਨੂੰ ਕਾਫੀ ਪ੍ਰੋਬਲਮਸ ਕ੍ਰੀਏਟ ਹੋ ਸਕਦੀਆਂ ਵੇਅਰ ਇਜ਼ ਅ ਸੁਸਾਇਟੀ ਇਟਸ ਮੱਚ ਬਿਗਰ ਫੋਰਮ ਪਰ ਇੱਥੇ ਤੁਸੀਂ ਬੇਟਾ ਧਿਆਨ ਦੇਣਾ ਹੈਗਾ ਜਿਹੜੀ ਇੱਕ ਪਰਿਵਾਰ ਇੱਕ ਛੋਟ ਯੂਨਿਟ ਫਸਟ ਯੂਨਿਟ ਤਾਂ ਹੈ ਬਟ ਉਹ ਬਹੁਤ ਛੋਟਾ ਦਾਇਰਾ ਹੁੰਦਾ ਆਪਣਾ ਪਰ ਜੇ ਸੁਸਾਇਟੀ ਜਦੋਂ ਆਪਾਂ ਸਮਾਜ ਦੇ ਵਿੱਚ ਬਾਹਰ ਵਿਚਰਦੇ ਹੈਗੇ ਹਾਂ ਇਹ ਬਹੁਤ ਹੀ ਬਿਗ ਫੋਰਮ ਦੇ ਵਿੱਚ ਹੁੰਦੀ ਹੈਗੀ ਆ ਸਿਮੀਲਰਲੀ ਫੋਰ ਐਗਜ਼ਾਮਪਲ ਤੁਸੀਂ ਸਕੂਲ ਦੇ ਵਿੱਚ ਆਉਂਦੇ ਹੋ ਠੀਕ ਆ ਵਿਲੇਜ ਪਿੰਡ ਦੇ ਵਿੱਚ ਰਹਿੰਦੇ ਹੋ ਸਿਟੀ ਐਕਸਟੈਂਡ ਫਰੋਮ ਹਿਊਮਨ ਸੁਸਾਇਟੀ ਆਫ ਚਾਇਲਡ ਇਹ ਜਿਹੜੀ ਸਕੂਲ ਦੇ ਵਿੱਚ ਜਦੋਂ ਤੁਸੀਂ ਆ ਗਏ ਪਿੰਡ ਦੇ ਵਿੱਚ ਰਹਿ ਰਹੇ ਹੋ ਸ਼ਹਿਰਾਂ ਦੇ ਵਿੱਚ ਜਾਂਦੇ ਹੋ ਠੀਕ ਆ ਇਹ ਤੁਹਾਡੇ ਪਰਿਵਾਰ ਨਾਲੋਂ ਵੱਖਰੀ ਹੈਗੀ ਆ ਉੱਥੇ ਆਪਾਂ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਬਿਗ ਆ ਤੁਸੀਂ ਉਹਨੂੰ ਉੱਥੇ ਬਹੁਤ ਜ਼ਿਆਦਾ ਜੋ ਕੁਆਲਿਟੀਜ਼ ਤੁਸੀਂ ਆਪਣੀ ਫੈਮਿਲੀ ਤੋਂ ਅਟੇਨ ਕੀਤੀਆਂ ਉਸ ਤੋਂ ਇਲਾਵਾ ਹੋਰ ਕੁਆਲਿਟੀਜ਼ ਤੁਹਾਨੂੰ ਬਾਹਰੋਂ ਅਟੇਨ ਕਰਨੀਆਂ ਪੈਂਦੀਆਂ ਹੈਗੀਆਂ ਫੈਮਿਲੀ ਇਜ਼ ਅ ਗਰੁੱਪ ਆਫ ਦੋਜ਼ ਪਰਸਨਸ ਹੂ ਆਰ ਕਨੈਕਟਡ ਆਹ ਬੇਟਾ ਧਿਆਨ ਦਿਓ ਜਿਹੜੀ ਫੈਮਿਲੀ ਆ ਗਰੁੱਪ ਆਫ ਦੋਜ਼ ਪਰਸਨਸ ਫੈਮਿਲੀ ਦੇ ਵਿੱਚ ਉਹੀ ਲੋਕ ਹੁੰਦੇ ਆ ਵੂ ਆਰ ਦੀ ਕਨੈਕਟਡ ਟੂਗੈਦਰ ਵਿੱਚ ਮਚੁਅਲ ਬੋਂਡ ਇੱਕ ਰਿਲੇਸ਼ਨ ਦੇ ਵਿੱਚ ਸਾਰੇ ਹੁੰਦੇ ਹੈਗੇ ਆ ਠੀਕ ਆ ਜਿਵੇਂ ਸਾਡੇ ਪੇਰੈਂਟਸ ਹੋਏ ਗ੍ਰੈਂਡ ਪੇਰੈਂਟਸ ਹੋਏ ਬ੍ਰਦਰ ਸਿਸਟਰ ਠੀਕ ਆ ਫਸਟ ਆਫ ਆਲ ਕੀ ਆ ਸਟੂਡੈਂਟ ਮੈਰਿਜ ਹੁੰਦੀ ਹੈਗੀ ਆ ਮੈਰਿਜ ਤੋਂ ਬਾਅਦ ਬੱਚੇ ਪੈਦਾ ਹੁੰਦੇ ਆ ਠੀਕ ਆ ਇਸ ਤਰ੍ਹਾਂ ਬਲੱਡ ਰਿਲੇਸ਼ਨ ਅੱਗੇ ਤਰ੍ਹਾਂ ਇੱਕ ਟ੍ਰੀ ਬਣਦਾ ਜਾਂਦਾ ਬਲੱਡ ਰਿਲੇਸ਼ਨ ਕ੍ਰੀਏਟ ਹੁੰਦਾ ਜਾਂਦਾ ਹੈਗਾ ਵਾਈਲ ਗਰੋਇੰਗ ਏ ਪਰਸਨ ਬਿਕਮ ਏ ਮੈਂਬਰ ਆਫ ਮੈਨੀ ਜਿਸ ਤਰ੍ਹਾਂ ਜਿਹੜਾ ਪਰਸਨ ਹੈਗਾ ਆਪਣਾ ਵੱਡਾ ਹੁੰਦਾ ਜਾਂਦਾ ਸਟੂਡੈਂਟ ਆਪਾਂ ਵੱਡੇ ਹੁੰਦੇ ਜਾਂਦੇ ਹੈਗੇ ਹਾਂ ਮੈਨੀ ਸਮਾਲ ਕਮਿਊਨਿਟੀਜ਼ ਉਹ ਬਹੁਤ ਜ਼ਿਆਦਾ ਛੋਟੀਆਂ ਛੋਟੀਆਂ ਕਮਿਊਨਿਟੀਜ਼ ਦੇ ਵਿੱਚ ਆਪਣਾ ਰੋਲ ਪਲੇ ਕਰਨ ਲੱਗ ਜਾਂਦਾ ਹੈਗਾ ਵਿੱਚ ਹੈਵ ਅ ਡਿਫਰੈਂਟ ਆਬਜੈਕਟ ਜਿਨ੍ਹਾਂ ਦੇ ਕੀ ਆ ਵੱਖਰੇ ਉਦੇਸ਼ ਹੁੰਦੇ ਆ ਜਦੋਂ ਫੈਮਿਲੀ ਦੇ ਵਿੱਚ ਅਸੀਂ ਰਹਿ ਰਹੇ ਹਾਂ ਜੋ ਸਾਡੀਆਂ ਨੀਡਸ ਆ ਠੀਕ ਆ ਉਹ ਵੱਖਰੀਆਂ ਹੈਗੀਆਂ ਜਦੋਂ ਸਮਾਜ ਦੇ ਵਿੱਚ ਜਾਵਾਂਗੇ ਉਹ ਸਾਡੀਆਂ ਨੀਡਸ ਚੇਂਜ ਹੋ ਜਾਣਗੀਆਂ ਸਾਨੂੰ ਉਹਦੇ ਅਕੋਰਡਿੰਗ ਆਪਣਾ ਬਿਹੇਵੀਅਰ ਵੀ ਚੇਂਜ ਕਰਨਾ ਪਊਗਾ
ਓਕੇ ਜੋ ਕਿ ਅਸੀਂ ਇੱਕ ਸਮਾਜ ਤੋਂ ਹੀ ਸਿੱਖ ਸਕਦੇ ਹੈਗੇ ਹਾਂ। ਦਿਸ ਸਕੂਲ ਦਿਸ ਸਕੂਲ ਇਜ਼ ਅ ਪਲੇਸ ਵੇਅਰ ਦੀ ਚਾਈਲਡ ਅਕੁਆਇਰ ਏ ਮੈਨੀ ਕੁਆਲਿਟੀਜ਼। ਫਸਟ ਆਫ ਆਲ ਤੁਸੀਂ ਕੀ ਕਰਦੇ ਆ, ਆਪਣੀ ਫੈਮਿਲੀ ਤੋਂ ਅਟੇਨ ਕਰਦੇ ਆ ਕੁਆਲਿਟੀਜ਼। ਨੈਕਸਟ ਤੁਹਾਡਾ ਕੀ ਪਾਰਟ ਹੁੰਦਾ ਲਾਈਫ ਦਾ, ਸਕੂਲ ਹੁੰਦੇ ਆ ਸਟੂਡੈਂਟ। ਸਕੂਲ ਦੇ ਵਿੱਚ ਤੁਸੀਂ ਐਡਮਿਸ਼ਨ ਲੈਂਦੇ ਆ, ਮੈਨੀ ਕੁਆਲਿਟੀਜ਼ ਅਕੁਆਇਰ ਕਰਦੇ ਹੈਗੇ ਆ। ਓਕੇ ਇਹ ਤੁਹਾਡੇ ਲਈ ਕੀ ਆ ਸਟੂਡੈਂਟ, ਇੱਕ ਬਹੁਤ ਹੀ ਜ਼ਿਆਦਾ ਨਿਊ ਇਨਵਾਇਰਮੈਂਟ ਹੁੰਦਾ। ਉੱਥੋਂ ਤੁਸੀਂ ਕੀ ਕੁਆਲਿਟੀ ਅਟੇਨ ਕਰਦੇ ਆ, ਡਿਸਿਪਲਿਨ, ਕਿਸ ਤਰ੍ਹਾਂ ਅਸੀਂ ਡਿਸਿਪਲਿਨ ਦੇ ਵਿੱਚ ਰਹਿਣਾ ਹੈਗਾ ਜੋ ਅਸੀਂ ਆਪਣੇ ਪਰਿਵਾਰ ਤੋਂ ਨਹੀਂ ਸਿੱਖ ਸਕਦੇ। ਕੋਪਰੇਸ਼ਨ, ਕਿਸ ਤਰ੍ਹਾਂ ਇੱਕ ਦੂਜੇ ਨਾਲ ਮਿਲ ਕੇ ਅਸੀਂ ਕੰਮ ਕਾਰ ਕਰਨੇ ਹੈਗੇ ਆ। ਓਬੀਡੈਂਸ, ਰਿਸਪੈਕਟ ਕਰਨੀ ਹੈਗੀ ਆ। ਸਪੋਰਟਸਮੈਨਸ਼ਿਪ, ਸਾਡੇ ਵਿੱਚ ਖਿਡਾਰੀ ਬਣਨ ਦੀ ਮਤਲਬ ਹਰੇਕ ਜਗ੍ਹਾ 'ਤੇ ਆਪਣਾ ਰੋਲ ਪਲੇ ਕਰਨ ਦੀ ਅਬਿਲਿਟੀ ਪੈਦਾ ਹੁੰਦੀ ਹੈ, ਹੈ ਨਾ। ਇਸ ਤਰ੍ਹਾਂ ਸਟੂਡੈਂਟ ਸਕੂਲ ਦੇ ਵਿੱਚੋਂ ਅਸੀਂ ਬਹੁਤ ਜ਼ਿਆਦਾ ਕੁਆਲਿਟੀਜ਼ ਅਟੇਨ ਕਰਦੇ ਹੈਗੇ ਹਾਂ। ਇਨ ਇੰਸਪਾਇਟ ਆਫ ਦਿਸ ਰੀਡਿੰਗ ਰਾਈਟਿੰਗ ਅਬਿਲਿਟੀ ਓਨਲੀ ਵੀ ਕੈਨ ਅਟੇਨ ਥਰੂ ਦੀ ਸਕੂਲਸ। ਇਹ ਸਟੂਡੈਂਟ ਇਜ਼ ਦੀ ਮੈਂਬਰ ਆਫ ਮੇਨ ਟਾਈਪ ਆਫ ਗਰੁੱਪਸ ਵਿਦ ਇਨ ਦਿਸ ਸਕੂਲ ਪ੍ਰੀਮਾਈਜ਼ਸ। ਜੇ ਸਕੂਲ ਦੀ ਚਾਰ ਦੀਵਾਰੀ ਦੀ ਗੱਲ ਕਰਦੇ ਹਾਂ ਸਟੂਡੈਂਟ, ਸਕੂਲ ਦੇ ਵਿੱਚ ਇੱਕ ਜਿਹੜਾ ਬੱਚਾ ਹੁੰਦਾ ਸਟੂਡੈਂਟ ਹੁੰਦਾ, ਉਹ ਮੈਨੀ ਟਾਈਪਸ ਆਫ ਗਰੁੱਪਸ ਦਾ ਮੈਂਬਰ ਹੁੰਦਾ। ਸਪੋਜ਼ ਤੁਸੀਂ ਕਲਾਸ ਦੇ ਵਿੱਚ ਹੁੰਦੇ ਹੋ, ਠੀਕ ਆ, ਇੱਕ ਤਾਂ ਤੁਸੀਂ ਸਾਰੀ ਕਲਾਸ ਦਾ ਐਜ਼ ਏ ਮੈਂਬਰ ਰੋਲ ਪਲੇ ਕਰਦੇ ਹਾਂ। ਉਸ ਤੋਂ ਇਲਾਵਾ ਕੀ ਹੁੰਦਾ, ਤੁਸੀਂ ਤੁਹਾਡੇ ਪੰਜ ਚਾਰ ਮਤਲਬ 5 or 4 ਫਰੈਂਡਸ ਹੁੰਦੇ ਆ ਜੋ ਬਹੁਤ ਜ਼ਿਆਦਾ ਕਲੋਜ਼ ਹੁੰਦੇ ਆ, ਉਹਨਾਂ ਦੇ ਵਿੱਚ ਆਪਣਾ ਰੋਲ ਪਲੇ ਕਰਦੇ ਹੁੰਦੇ ਆ, ਠੀਕ ਆ। ਐਵਰੀ ਸਟੂਡੈਂਟ ਹੈਜ਼ ਕਲੋਜ਼ਰ ਗਰੁੱਪ, ਸੇਮ ਥਿੰਗ ਨਾ, ਹਰੇਕ ਸਟੂਡੈਂਟ ਦੇ ਕੁਝ ਕਲੋਜ਼ਰ ਗਰੁੱਪ ਮਤਲਬ ਪੱਕੇ ਦੋਸਤ ਹੁੰਦੇ ਹੈਗੇ ਆ, ਮਿਊਚੁਅਲ ਫਰੈਂਡਸ ਹੁੰਦੇ ਹੈਗੇ ਆ। ਸਟੂਡੈਂਟਸ ਆਫ ਵੇਰੀਅਸ ਕਲਾਸਿਸ ਟੂਗੈਦਰ ਫੋਰਮ ਏ ਸਕੂਲ ਕਮਿਊਨਿਟੀ। ਦੇਖੋ ਬੇਟਾ, ਸਕੂਲ ਦੇ ਵਿੱਚ ਵੇਰੀਅਸ ਕਲਾਸਿਸ ਹੁੰਦੀਆਂ। ਫਸਟ ਆਫ ਆਲ ਇੱਕ ਸਟੂਡੈਂਟ ਨੂੰ ਮਿਲ ਕੇ ਮਤਲਬ ਇੱਕ ਸਟੂਡੈਂਟ ਦੋ 1, 2, 3, 4, 5, 6 ਨੂੰ ਇੱਕ ਕਲਾਸ ਬਣਦੀ ਹੈਗੀ ਆ, ਠੀਕ ਆ। ਸਾਰੀਆਂ ਕਲਾਸਿਸ ਨੂੰ ਮਿਲ ਕੇ ਕੀ ਆ, ਇੱਕ ਸਕੂਲ ਬਣਦਾ ਹੈਗਾ। ਕੀ ਬਣਦੀ ਆ ਉਹ ਕਮਿਊਨਿਟੀ, ਸਕੂਲ ਕਮਿਊਨਿਟੀ ਬਣਦੀ ਹੈਗੀ ਆ। ਸਿਮਿਲਰਲੀ ਏ ਨੇਸ਼ਨ ਔਰ ਏ ਕੰਟਰੀ ਫੋਰਮਡ ਆਫ ਮੈਨੀ ਸਟੇਟਸ। ਜਿਸ ਤਰ੍ਹਾਂ ਆਪਣਾ ਨੇਸ਼ਨ ਕੀ ਆ, ਇੰਡੀਆ ਹੈਗਾ, ਆਪਣਾ ਦੇਸ਼ ਕੀ ਆ, ਕੰਟਰੀ ਕੀ ਆ, ਇੰਡੀਆ, ਉਹ ਕਿੰਨੀਆਂ ਹੀ ਸਟੇਟਾਂ, 28 ਸਟੇਟਸ ਨੂੰ ਮਿਲ ਕੇ ਬਣੀ ਹੋਈ ਆ, ਠੀਕ ਆ। ਇਸ ਤਰ੍ਹਾਂ ਇੱਕ ਦੇਖੋ ਵੱਖਰੇ ਸ਼ਹਿਰਾਂ ਦੀ ਜੇ ਗੱਲ ਕਰਦੇ ਹਾਂ, ਸਿਟੀਜ਼ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਮਿਲ ਕੇ ਇੱਕ ਸਟੇਟ ਬਣਦੀ ਆ ਸਟੂਡੈਂਟ। ਵੱਖਰੀਆਂ ਵੱਖਰੀਆਂ ਸਟੇਟਸ ਨੂੰ ਮਿਲ ਕੇ ਇੱਕ ਨੇਸ਼ਨ ਬਣਦਾ ਹੈਗਾ, ਜਿਸ ਤਰ੍ਹਾਂ ਆਪਣਾ ਨੇਸ਼ਨ ਕੀ ਆ, ਇੰਡੀਆ ਹੈਗਾ। ਮੈਨੀ ਨੇਸ਼ਨਸ ਟੂਗੈਦਰ ਮੇਕਸ ਦੀ ਹਿਊਮਨ ਸੁਸਾਇਟੀ ਵਿੱਚ ਇਸ ਕਾਲਡ ਦੀ ਵਰਲਡ ਕਮਿਊਨਿਟੀ ਐਟ ਏ ਲਾਰਜ। ਹੁਣ ਜੇ ਆਪਾਂ ਵੱਖ ਵੱਖ ਨੇਸ਼ਨ ਦੀ ਗੱਲ ਕਰਦੇ ਹਾਂ, ਲਾਈਕ ਐਜ਼ ਇੰਡੀਆ, ਕਨੇਡਾ, ਆਸਟ੍ਰੇਲੀਆ, ਠੀਕ ਆ, ਇਹਨਾਂ ਸਾਰਿਆਂ ਨੂੰ ਮਿਲ ਕੇ ਕੀ ਬਣਦੀ ਆ, ਵਰਲਡ ਕਮਿਊਨਿਟੀ ਬਣਦੀ ਹੈਗੀ ਆ। ਓਕੇ ਬੇਟਾ, ਸੋ ਸਟੂਡੈਂਟਸ ਜੇ ਅਸੀਂ ਸਟੱਡੀ ਕੀਤਾ ਕਿ ਕਿਸ ਤਰ੍ਹਾਂ ਜਿਹੜੀ ਫੈਮਿਲੀ ਆ ਸਾਡੇ 'ਤੇ ਇਫੈਕਟ ਪਾਉਂਦੀ ਆ ਜਦੋਂ ਅਸੀਂ ਫੈਮਿਲੀ ਤੋਂ ਬਾਹਰ ਜਾਂਦੇ ਹੈਗੇ ਹਾਂ, ਕਿਸ ਤਰ੍ਹਾਂ ਜੋ ਸਮਾਜ ਆ, ਜੋ ਕਮਿਊਨਿਟੀ ਆ ਜਿਸ 'ਤੇ ਅਸੀਂ ਰਹਿ ਰਹੇ ਹਾਂ, ਉਹ ਸਾਡੇ 'ਤੇ ਇਫੈਕਟ ਕਰਦੀ ਹੈਗੀ, ਅਤੇ ਅਸੀਂ ਉਸ ਉੱਪਰ ਕਿਸ ਤਰ੍ਹਾਂ ਰੋਲ ਪਲੇ ਕਰਦੇ ਹੈਗੇ ਆਪਣਾ। ਓਕੇ ਸਟੂਡੈਂਟ, ਥੈਂਕਸ ਫੋਰ ਵਾਚਿੰਗ ਮਾਈ ਵੀਡੀਓ।